पेंडू ऑस्ट्रेलिया देख रहे सारे दर्शकों मेरे बनियो यानी कि मिंटू बराड बनियो प्यार भरी सत श्री अकाल। उम्मीद करते हैं जितों जितों भी तुसी जुड़े हो चढ़ती कला विच होंगे जिंदगी का आनंद माण रहे होंगे। अज दे शो दे विच असी थोड़ा जा कुछ नवेकला लेके आए हैं। अक्सर असी मसले बहुत चिंतन करते हैं, मसलों बारे चिंता करते हैं, तो पर मसलों के हल आ जिहड़े हल वल नहीं कोई तुरदा। अज एक सानू इहो जिहा मौका मिलिया भी असी देखिया एक मसले दे हल हो रहा, हल होना शुरू हो चुकिया, तो सानू लग्या भी क्यों ना आपां इसे वेले इस मसले दा दुनिया दा जिहड़ा ध्यान है इस मसले वल दवाईए ताकि दुनिया कल नू इह ना कहे भी सानू पता नहीं लग्या कुछ उपराला हो रहा सी, नहीं असी साथ दिंदे। क्योंकि जो कोई भी उपराला हुंदा जिन्ना च इक सारी दुनिया नहीं उहदा साथ दिंदी तां उहना च कोई उह उपराला सिरे नहीं चढ़दा। सो अज असी गल करनी आ खास करके पंजाबी किताबां दी, पाठकां दी, लेखकां दी, ते इक उहदे विच आए आधुनिककरण दी, जिहनूं कहीए भी आधुनिक चीज़ां की आईआं उहदे विच, उह सारीआं चीज़ां दा आपां अज सुमेल देखणा इत्थे, ते उवें आपां गल्लबात करनी आ सारी। पर मैं उस तो पहलां तुहानूं जिहड़ा मुलाकात करवाउण जा रहा, तुहानूं इंट्रोड्यूस करवाउण जा रहा, ये सारे जिहड़ी घटनाक्रम होया इहदे पिछे कौण आ ते किहदी पावर आ जां किहदी मेहनत कम कर रही आ। सो गल्लबात नूं आपां अगे तोरन तों पहलां मैं गगनदीप होरां नूं जिहड़ा अपने नाल जोड़दा इस शो दे विच, जिहड़े कि गगनदीप सरां जिहड़े कि इस टाइम ब्रिस्बेन दे विच रह रहे ने, ते उहनां ने इक बड़ी ही प्यारी जिहड़ी विरासत नां दी ऐप बनाई आ जिन्हें कि किताबां दे जिहड़ी पाठकां ते लेखकां दे विच इक क्रांतिकारी, मैं तां कहूँगा पंजाबी दे विच खास करके साडी भाषा च इक बदलाव लिआउण दा जिहड़ा इक उपराला कीता, ते उहदे विच जिहड़ी सब तों वड्डी गल इह आ रही आ जिहड़ी मैनूं महसूस होई उह इह आ वी जिहड़ियां कुझ इक लिपी दीआं वी दायरे हुंदे आ, लिपी दीआं वी मजबूरियां हुंदीआं, ते उहनां ने जिहड़ा कहांगे वी बिआउण दा लिपी जा के जिहड़ी पंजाबी भाषा दा होर पसार, पंजाबी किताबां दा जिहड़ा होर पसार करन बारे जिहड़ा उहनां ने उपराला कीता, उह सारीआं गल्लां बारे आपां उहनां नाल उहनां तों ही जाणदे आं। सो गगनदीप तुहाडा स्वागत आ पेंडू आस्ट्रेलिया दे इस खास शो दे विच, सति श्री अकाल। ਹਾਂਜੀ ਸਤਿ ਸ਼੍ਰੀ ਅਕਾਲ ਭਾਅ ਜੀ। ਸੋ ਗਗਨ ਦੇਖੋ ਜਿੱਦਾਂ ਸਾਨੂੰ ਪਤਾ ਲੱਗਿਆ ਤੁਸੀਂ ਵਿਰਾਸਤ ਨਾਂ ਦੀ ਇੱਕ ਬੋਲ ਦੀਆਂ ਕਿਤਾਬਾਂ ਜਿਹਨੂੰ ਕਹੀਏ ਇੱਕ ਐਪ ਲਾਂਚ ਕੀਤੀ ਆ, ਥੋੜ੍ਹਾ ਜਿਹਾ ਇਹਦੇ ਬਾਰੇ 'ਚ ਸਾਡੇ ਦਰਸ਼ਕਾਂ ਨੂੰ ਦੱਸਿਓ ਵੀ ਜਿਹੜੀਆਂ ਇੱਕ ਬੋਲ ਦੀਆਂ ਕਿਤਾਬਾਂ, ਹੁਣ ਕਿਤਾਬਾਂ ਅੱਗੇ ਕਿਤਾਬਾਂ ਆ ਜਾਂਦੀਆਂ ਸੀ ਅਲਮਾਰੀਆਂ 'ਚ ਤਾਂ ਪਈਆਂ ਰਹਿ ਜਾਂਦੀਆਂ ਸਨ, ਅਤੇ ਲੋਕ ਚਾਹੁੰਦੇ ਵੀ ਸੀ ਉਹ ਕਿਤਾਬਾਂ ਬਾਰੇ ਜਾਣਨਾ, ਪਰ ਉਹ ਬੋਲ ਦੀਆਂ ਕਿਤਾਬਾਂ ਜਿਹੜਾ ਗੋਰਿਆਂ ਦੀਆਂ ਤਾਂ ਸੁਣੀਆਂ ਸੀ ਪਰ ਪੰਜਾਬੀਆਂ 'ਚ ਬਹੁਤ ਘੱਟ ਸੀ। ਸੋ ਇਹਦੇ ਬਾਰੇ 'ਚ ਸਾਰਾ ਥੋੜ੍ਹਾ ਜਿਹਾ ਦੱਸਿਓ ਸਾਡੇ। ਹਾਂਜੀ ਭਾਅ ਜੀ, ਜਿੱਦਾਂ ਤੁਸੀਂ ਕਿਹਾ ਕਿ ਮਤਲਬ ਗੋਰਿਆਂ ਦੇ ਵਿੱਚ ਤਾਂ ਹੈਗੀਆਂ ਆ ਬੋਲ ਦੀਆਂ ਕਿਤਾਬਾਂ, ਆਪਣੇ 'ਚ ਨਹੀਂ ਹੈਗੀਆਂ। ਜਿਵੇਂ ਸਪੈਸ਼ਲੀ ਆਪਾਂ ਮਤਲਬ ਅੱਜ ਕੱਲ੍ਹ ਬਹੁਤ ਬਿਜ਼ੀ ਲਾਈਫ ਹੋ ਗਈ ਆ ਹੈ ਨਾ ਸਾਰਿਆਂ ਦੀ, ਪੜ੍ਹਨ ਦਾ ਕਿਸੇ ਕੋਲ ਟਾਈਮ ਨਹੀਂ ਹੈਗਾ ਕਿ ਜੋਬ ਤੋਂ ਆ ਕੇ ਥੱਕ ਹਾਰ ਕੇ ਕੌਣ ਕਿਤਾਬਾਂ ਖੋਲ੍ਹ ਕੇ ਪੜ੍ਹੇ ਹੈ ਨਾ, ਤਾਂ ਉਹਨੂੰ ਸੌਖਾ ਕਰਨ ਦੇ ਲਈ ਆਪਾਂ ਕਿਤਾਬਾਂ ਨੂੰ ਪੜ੍ਹਨ ਦੀ ਬਜਾਏ ਉਹਨੂੰ ਰਿਕਾਰਡ ਕਰਕੇ ਲੋਕਾਂ ਤੱਕ ਪਹੁੰਚਾਉਣਾ ਸ਼ੁਰੂ ਕਰਤਾ ਕਿ ਹੁਣ ਤਾਂ ਕਿਤਾਬਾਂ ਵੀ ਚੀਕ ਚੀਕ ਕੇ ਕਹਿੰਦੀਆਂ ਕਿ ਸਾਨੂੰ ਮਤਲਬ ਸੁਣੋ ਹੈ ਨਾ, ਜੇ ਤੁਸੀਂ ਪੜ੍ਹਨਾ ਨਹੀਂ ਚਾਹੁੰਦੇ, ਕਿਉਂਕਿ ਆਪਣੇ ਜਿਹੜੇ ਪੰਜਾਬੀ ਲੋਕ ਹੈਗੇ ਆਪਾਂ ਹੈ ਨਾ, ਆਪਾਂ ਸਾਹਿਤ ਤੋਂ ਕਾਫੀ ਦੂਰ ਹੋ ਕੇ ਹੁਣ ਮਤਲਬ ਹੋਰ ਕਾਫੀ ਚੀਜ਼ਾਂ 'ਤੇ ਧਿਆਨ ਦੇਣ ਲੱਗ ਗਏ, ਇੰਟਰਨੈਟ 'ਤੇ, ਸੋਸ਼ਲ ਮੀਡੀਆ 'ਤੇ, ਤਾਂ ਆਪਾਂ ਨੂੰ ਸਾਹਿਤ ਤੋਂ ਦੂਰ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਪੜ੍ਹਨਾ ਔਖਾ ਲੱਗਦਾ ਤਾਂ ਤੁਸੀਂ ਸੁਣ ਸਕਦੇ ਹੋ ਐਟਲੀਸਟ। ਵਿਰਾਸਤ 'ਤੇ ਤੁਹਾਡਾ ਸਵਾਗਤ ਹੈ, ਆਓ ਜਾਣੀਏ ਵਿਰਾਸਤ ਐਪ ਬਾਰੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਗੂਗਲ ਪਲੇ ਜਾਂ ਐਪ ਸਟੋਰ 'ਤੇ ਜਾਓ, ਵਿਰਾਸਤ ਲਿਖ ਕੇ ਸਰਚ ਕਰੋ ਅਤੇ ਡਾਊਨਲੋਡ ਕਰੋ ਵਿਰਾਸਤ ਐਪ। ਡਾਊਨਲੋਡ ਕਰਨ ਤੋਂ ਬਾਅਦ ਐਪ 'ਤੇ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰੋ ਅਤੇ ਲੌਗਇਨ ਆਈ ਡੀ ਬਣਾਓ। ਹੁਣ ਤੁਸੀਂ ਐਪ ਯੂਜ਼ ਕਰਨ ਲਈ ਤਿਆਰ ਹੋ। ਸਭ ਤੋਂ ਪਹਿਲਾਂ ਹੋਮ ਪੇਜ ਦਿਖਾਈ ਦੇਵੇਗਾ ਜਿਸ ਦੇ ਸਭ ਤੋਂ ਉੱਪਰ ਇੱਕ ਟੈਬ ਹੈ ਜਿਸ ਵਿੱਚ ਫਾਈਂਡ ਆਡੀਓ ਬੁੱਕ ਲਿਖਿਆ ਹੋਇਆ ਹੈ। ਇੱਥੇ ਜਾ ਕੇ ਤੁਸੀਂ ਆਪਣੇ ਪਸੰਦ ਦੀ ਬੁੱਕ, ਆਥਰ ਜਾਂ ਨਰੇਟਰ ਦਾ ਨਾਮ ਟਾਈਪ ਕਰਕੇ ਸਰਚ ਕਰ ਸਕਦੇ ਹੋ। ਇਸ ਦੇ ਥੱਲੇ ਹੀ ਮੋਸਟ ਪਾਪੂਲਰ ਬੁੱਕਸ ਦੀ ਇੱਕ ਕਤਾਰ ਹੈ ਜੋ ਹਰ ਰੋਜ਼ ਅਪਡੇਟ ਹੁੰਦੀ ਹੈ ਅਤੇ ਤੁਹਾਨੂੰ ਦੱਸਦੀ ਹੈ ਕਿ ਕਿਹੜੀਆਂ ਕਿਤਾਬਾਂ ਨੂੰ ਸਰੋਤਿਆਂ ਵੱਲੋਂ ਪ੍ਰਤੀ ਦਿਨ ਸਰਾਹਿਆ ਜਾ ਰਿਹਾ ਹੈ। ਇਸ ਤੋਂ ਥੱਲੇ ਤੁਹਾਨੂੰ ਕੁਝ ਕਿਤਾਬਾਂ ਵਿਰਾਸਤ ਵੱਲੋਂ ਮੁਫ਼ਤ ਵਿੱਚ ਵੀ ਉਪਲਬਧ ਹਨ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਸਬਸਕ੍ਰਿਪਸ਼ਨ ਲੈਣ ਦਾ ਫੈਸਲਾ ਲੈ ਸਕਦੇ ਹੋ। ਫ੍ਰੀ ਬੁੱਕਸ ਦੀ ਕਤਾਰ ਤੋਂ ਅੱਗੇ ਲੈਂਗੁਏਜ ਸਿਲੈਕਸ਼ਨ ਆਪਸ਼ਨਸ ਹਨ, ਪੰਜਾਬੀ ਅਤੇ ਹਿੰਦੀ। ਤੁਸੀਂ ਜਿਸ ਭਾਸ਼ਾ ਦੀ ਕਿਤਾਬ ਸੁਣਨਾ ਚਾਹੁੰਦੇ ਹੋ ਉਹ ਭਾਸ਼ਾ ਸਿਲੈਕਟ ਕਰ ਸਕਦੇ ਹੋ।
ਜਿਸ ਦੀਆਂ ਅੱਗੇ ਕੈਟਾਗਰੀਜ਼ ਵੰਡੀਆਂ ਗਈਆਂ ਹਨ, ਜਿਵੇਂ ਇਤਿਹਾਸ, ਫਿਕਸ਼ਨ, ਨੌਨ ਫਿਕਸ਼ਨ, ਬੱਚਿਆਂ ਦੀਆਂ ਕਹਾਣੀਆਂ, ਗੁਰਬਾਣੀ, ਬਾਇਓਗ੍ਰਾਫੀਜ਼, ਕਵਿਤਾ, ਲੋਕ ਗੀਤ ਅਤੇ ਗਜ਼ਲਾਂ, ਸ਼ਾਰਟ ਸਟੋਰੀਜ਼ ਅਤੇ ਹੋਰ ਵੀ ਬਹੁਤ ਕੈਟਾਗਰੀਜ਼। ਤੁਸੀਂ ਜਦ ਆਪਣੀ ਪਸੰਦ ਦੀ ਕਿਤਾਬ ਸਿਲੈਕਟ ਕਰੋਗੇ ਤਾਂ ਤੁਹਾਨੂੰ ਕਿਤਾਬ ਦੇ ਕਵਰ ਪੇਜ ਦੇ ਟੌਪ ਰਾਈਟ ਸਾਈਡ 'ਤੇ 4 ਆਈਕਨ ਦਿਖਾਈ ਦੇਣਗੇ, ਜਿਨ੍ਹਾਂ ਵਿੱਚੋਂ ਇੱਕ ਆਈਕਨ ਨੋਟਸ ਦਾ ਹੈ, ਜਿਸ ਵਿੱਚ ਤੁਸੀਂ ਕਿਤਾਬ ਵਿਚਲੇ ਆਏ ਆਪਣੇ ਅਨੁਭਵਾਂ ਨੂੰ ਨੋਟ ਕਰ ਸਕਦੇ ਹੋ। ਇਸ ਦੇ ਨਾਲ ਹੀ ਬੁੱਕ ਸ਼ੇਅਰ ਦਾ ਆਈਕਨ ਹੈ, ਜਿਸ 'ਤੇ ਕਲਿੱਕ ਕਰਕੇ ਤੁਸੀਂ ਕੋਈ ਵੀ ਕਿਤਾਬ ਆਪਣੇ ਦੋਸਤ ਜਾਂ ਰਿਸ਼ਤੇਦਾਰ ਨੂੰ ਸਿੱਧੇ ਤੌਰ 'ਤੇ ਭੇਜ ਸਕਦੇ ਹੋ ਅਤੇ ਸੁਣਨ ਦੇ ਲਈ ਅਪੀਲ ਕਰ ਸਕਦੇ ਹੋ। ਇਸ ਦੇ ਨਾਲ ਹੀ ਇੱਕ ਹਾਰਟ ਦਾ ਆਈਕਨ ਹੈ, ਜਿਸ 'ਤੇ ਟੈਪ ਕਰਕੇ ਤੁਸੀਂ ਬੁੱਕ ਨੂੰ ਵਿਸ਼ਲਿਸਟ ਵਿੱਚ ਪਾ ਸਕਦੇ ਹੋ। ਅਤੇ ਚੌਥਾ ਆਈਕਨ ਗਿਫਟ ਦਾ ਹੈ, ਜਿਸ 'ਤੇ ਟੈਪ ਕਰਕੇ ਤੁਸੀਂ ਆਪਣੇ ਵੱਲੋਂ ਆਪਣੇ ਕਿਸੇ ਵੀ ਦੋਸਤ ਜਾਂ ਮਿੱਤਰ ਜਾਂ ਰਿਸ਼ਤੇਦਾਰ ਨੂੰ ਕਿਤਾਬ ਗਿਫਟ ਕਰ ਸਕਦੇ ਹੋ, ਜੋ ਬਿਨਾਂ ਸਬਸਕ੍ਰਿਪਸ਼ਨ ਲਈ ਤੁਹਾਡੀ ਭੇਜੀ ਕਿਤਾਬ ਨੂੰ ਸੁਣ ਸਕਦੇ ਹਨ। ਇਸ ਤਰ੍ਹਾਂ ਐਪ ਪੇਜ ਦੇ ਸਭ ਤੋਂ ਥੱਲੇ ਤੁਹਾਨੂੰ 5 ਆਈਕਨ ਦਿਖਾਈ ਦੇਣਗੇ, ਜਿਸ ਵਿੱਚ ਸਭ ਤੋਂ ਪਹਿਲਾਂ ਹੋਮ ਹੈ, ਜੋ ਤੁਸੀਂ ਐਪ ਦੀ ਸ਼ੁਰੂਆਤ ਵਿੱਚ ਹੀ ਦੇਖਦੇ ਆਏ ਹੋ। ਇਸ ਦੇ ਨਾਲ ਹੀ ਟ੍ਰੈਂਡਿੰਗ ਹੈ, ਜਿਸ 'ਤੇ ਕਲਿੱਕ ਕਰਕੇ ਤੁਸੀਂ ਟ੍ਰੈਂਡਿੰਗ 'ਚ ਚੱਲ ਰਹੀਆਂ ਕਿਤਾਬਾਂ ਬਾਰੇ ਜਾਣਕਾਰੀ ਲੈ ਸਕੋਗੇ। ਡਿਸਕਵਰ 'ਤੇ ਕਲਿੱਕ ਕਰਨ 'ਤੇ ਤੁਸੀਂ ਆਪਣੇ ਪਸੰਦ ਦੀ ਕਿਤਾਬ ਲੱਭ ਸਕਦੇ ਹੋ। ਵਿਸ਼ਲਿਸਟ 'ਤੇ ਕਲਿੱਕ ਕਰਨ 'ਤੇ ਤੁਸੀਂ ਆਪਣੇ ਵਿਸ਼ਲਿਸਟ ਕੀਤੀਆਂ ਕਿਤਾਬਾਂ ਦੀ ਸੂਚੀ ਦੇਖ ਸਕਦੇ ਹੋ। ਉਸ ਤੋਂ ਅੱਗੇ ਹੈ ਪ੍ਰੋਫਾਈਲ, ਇੱਥੇ ਤੁਸੀਂ ਆਪਣੀਆਂ ਡਿਟੇਲਸ ਫਿਲ ਕਰ ਸਕਦੇ ਹੋ। ਉਸ ਤੋਂ ਅੱਗੇ ਹੈ ਅਪਗ੍ਰੇਡ, ਵਿਰਾਸਤ ਪਰਿਵਾਰ ਨਾਲ ਜੁੜਨ ਲਈ ਅਤੇ ਵਿਰਾਸਤ ਦੀਆਂ ਸੰਪੂਰਨ ਸੇਵਾਵਾਂ ਦਾ ਆਨੰਦ ਲੈਣ ਲਈ ਆਪਣੀ ਪ੍ਰੋਫਾਈਲ ਨੂੰ ਅਪਗ੍ਰੇਡ ਕਰੋ। ਤੁਸੀਂ ਮਹੀਨਾਵਾਰ ਅਤੇ ਸਾਲਾਨਾ ਦੋਵੇਂ ਪਲਾਨਸ ਦੇ ਨਾਲ ਵਿਰਾਸਤ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਨੀਡ ਹੈਲਪ ਦੇ ਉੱਪਰ ਕਲਿੱਕ ਕਰਕੇ ਤੁਸੀਂ ਈਮੇਲ ਰਾਹੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ, ਜਿਸ ਦਾ ਤੁਹਾਨੂੰ ਵਿਰਾਸਤ ਟੀਮ ਵੱਲੋਂ ਜਲਦੀ ਹੀ ਜਵਾਬ ਦਿੱਤਾ ਜਾਵੇਗਾ। ਵਿਰਾਸਤ ਨਾਲ ਜੁੜੇ ਰਹਿਣ ਲਈ ਤੁਹਾਡਾ ਧੰਨਵਾਦ ਜੀ। ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ ਹੈ, ਸੁਣਨ ਦੀ ਜਿਹੜੀ ਗੱਲ ਕਹੀ ਆ ਅਤੇ ਜਿਹੜਾ ਕਿਤਾਬਾਂ ਖੁਦ ਬੋਲ ਕੇ ਤੁਹਾਡੇ ਕੰਨਾਂ ਤੱਕ ਪਹੁੰਚਣ ਦਾ ਜਿਹੜਾ ਉਪਰਾਲਾ ਕੀਤਾ, ਇਹ ਤਾਂ ਕਾਫੀ ਜਿਹੜਾ ਜਿੰਨਾ ਕੁ ਮੈਨੂੰ ਪਤਾ ਕਾਫੀ ਔਖਾ ਰਾਹ ਅਤੇ ਇਹਦੇ ਵਿੱਚ ਲੰਮਾ ਵੀ ਹੈ ਰਾਹ ਅਤੇ ਇਸ ਦੇ ਵਿੱਚ ਤਾਂ ਦਿੱਕਤਾਂ ਬਹੁਤ ਆਈਆਂ ਹੋਣਗੀਆਂ, ਕਿਉਂਕਿ ਅਸੀਂ ਵੀ ਕੋਸ਼ਿਸ਼ ਕੀਤੀ ਸੀ ਡਿਜੀਟਲ ਲਾਇਬ੍ਰੇਰੀ ਬਣਾਉਣ ਦੀ, ਰਾਈਟਸ ਲੈਣ ਦੇ ਪੰਗੇ, ਉਦੋਂ ਅਸੀਂ ਤਾਂ ਸਿਰਫ ਡਿਜੀਟਲੀਕਰਨ ਕਰਨਾ ਸੀ ਅਤੇ ਪਰ ਤੁਸੀਂ ਤਾਂ ਉਹਨੂੰ ਪੜ੍ਹਵਾਉਣਾ ਵੀ ਆ, ਫਿਰ ਉਹਦੀ ਐਡੀਟਿੰਗ ਆ, ਬਹੁਤ ਕੁਛ ਉਹਦੇ ਪਿੱਛੇ ਜਾਣਾ ਅਤੇ ਇਹ ਰਾਹ ਕਾਫੀ ਔਖਾ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹਨੂੰ ਸ਼ੁਰੂ ਕਰੇ ਨੂੰ ਅਤੇ ਕਿੱਥੋਂ ਤੱਕ ਪਹੁੰਚੇ? ਹਾਂਜੀ ਭਾਜੀ, ਇਹਨੂੰ ਤਕਰੀਬਨ 1.5-2 ਸਾਲ ਹੋ ਚੱਲੇ ਆ, ਮਤਲਬ ਇਹਦੇ ਬਾਰੇ ਸੋਚਦਿਆਂ ਅਤੇ ਇਹਦੇ 'ਤੇ ਕੰਮ ਕਰਦਿਆਂ ਨੂੰ। ਇਹ ਰਾਹ ਔਖਾ ਆ ਭਾਜੀ, ਵਾਕਿਆ ਕੋਈ ਝੂਠ ਨਹੀਂ ਹੈਗਾ ਇਹਦੇ 'ਚ। ਪਹਿਲਾਂ ਔਥਰਾਂ ਦੇ ਨਾਲ ਗੱਲ ਕਰਨੀ, ਪਬਲਿਸ਼ਰ ਦੇ ਨਾਲ ਗੱਲ ਕਰਨੀ, ਉਹਨਾਂ ਤੋਂ ਰਾਈਟਸ ਲੈਣੇ, ਮਤਲਬ ਸੌਖੀ ਖੇਡ ਨਹੀਂ ਹੈਗੀ, ਹੈ ਨਾ। ਹਰ ਕੋਈ ਤੁਹਾਨੂੰ ਸਪੈਸ਼ਲੀ, ਸ਼ਾਇਦ ਹੁਣ ਮੈਂ ਮਤਲਬ ਕੋਈ ਵਿਮੈਨ ਇੰਪਾਵਰਮੈਂਟ ਜਾਂ ਕੋਈ ਉਵੇਂ ਦੀ ਗੱਲ ਨਹੀਂ ਕਰਦੀ, ਪਰ ਮੇ ਬੀ ਜਿਵੇਂ ਮੈਂ ਕੁੜੀ ਹੋ ਕੇ ਜੇ ਕਰ ਰਹੀ ਸੀਗੀ ਤਾਂ ਮਤਲਬ ਬਹੁਤ ਜ਼ਿਆਦਾ ਲੋਕ ਜਾਂ ਰਾਈਟਰਸ ਸੀਰੀਅਸਲੀ ਨਹੀਂ ਲੈਂਦੇ, ਤਾਂ ਮਤਲਬ ਮੈਨੂੰ ਮਿਹਨਤ ਦੁੱਗਣੀ ਕਰਨੀ ਪੈ ਰਹੀ ਆ, ਹੈ ਨਾ, ਕਿ ਉਹਨਾਂ ਨੂੰ ਔਨ ਸੀਰੀਅਸ ਨੋਟ ਸਮਝਾਉਣ ਲਈ ਕਿ ਅਸੀਂ ਆਹ ਕਰ ਰਹੇ ਹਾਂ ਅਤੇ ਇਹਦਾ ਇਹ ਨਤੀਜਾ ਹੋਊਗਾ, ਕਿ ਅਸੀਂ ਮਤਲਬ ਤੁਹਾਨੂੰ ਇੱਕ ਉਦਾਹਰਨ ਦੇ ਤੌਰ 'ਤੇ ਕਿ 500 ਲੋਕਾਂ ਦੀ ਬਜਾਏ ਤੁਹਾਨੂੰ 5000 ਲੋਕਾਂ ਤੱਕ ਪਹੁੰਚਾ ਰਹੇ ਹਾਂ ਅਸੀਂ। ਹਾਂ ਬਿਲਕੁਲ ਜੀ, ਦੇਖੋ ਇੱਕ ਵਾਰ ਕੋਈ ਵੀ ਬੰਦਾ ਕਿਸੇ ਵੀ ਰਾਹ ਚੱਲਦਾ ਤਾਂ ਉਹਦਾ ਸਾਥ ਐਡੀ ਛੇਤੀ ਦੁਨੀਆ ਨਹੀਂ ਦਿੰਦੀ, ਪਰ ਵਕਤ ਨਾਲ ਕਾਫਲਾ ਬਣ ਜਾਂਦਾ। ਜੇ ਤੁਸੀਂ ਸਿੱਧੀ ਨੀਅਤ ਨਾਲ ਅਤੇ ਚੰਗੀ ਨੀਤੀ ਲੈ ਕੇ ਤੁਰਦੇ ਹੋ ਤਾਂ ਕਾਫਲਾ ਜ਼ਰੂਰ ਬਣੂਗਾ। ਬਾਕੀ ਗਗਨ, ਦੇਖੋ ਇੱਕ ਚੀਜ਼ ਮੈਂ ਇੱਥੇ ਜਿਹੜੀ ਮਹਿਸੂਸ ਕਰ ਰਿਹਾ ਵੀ ਜਦੋਂ ਕੋਈ ਵੀ ਬੰਦਾ ਇਹੋ ਜਿਹੇ ਰਾਹ ਤੁਰਦਾ ਤਾਂ ਜਿੱਥੇ ਵਕਤ ਲੱਗਦਾ ਅਤੇ ਉੱਥੇ ਸਰਮਾਇਆ ਵੀ ਬਹੁਤ ਲੱਗਦਾ। ਵਕਤ, ਜੇ ਹੁਣ ਪ੍ਰਦੇਸ਼ ਦੀ ਗੱਲ ਕਰੀਏ ਤਾਂ ਪ੍ਰਦੇਸ਼ ਦੇ ਵਿੱਚ ਸਰਮਾਇਆ ਅਤੇ ਵਕਤ ਦੋਨੇ ਇੱਕੋ ਹੀ ਚੀਜ਼ ਆ। ਸ਼ਾਇਦ ਇੰਡੀਆ ਦੇ ਵਿੱਚ ਅਸੀਂ ਇਹ ਡਾਇਲੋਗ ਅਕਸਰ ਸੁਣਦੇ ਸੀ ਵੀ ਸਾਥੋਂ ਪੈਸੇ ਨਾ ਮੰਗਿਓ, ਵਕਤ ਜਿੰਨਾ ਮਰਜ਼ੀ ਲੈ ਲਿਓ, ਪਰ ਇੱਥੇ ਜਿਹੜਾ ਇੱਕ ਡਾਇਲੋਗ ਆ ਇਹ ਆ ਵੀ ਜਿਹੜਾ ਵਕਤ ਹੀ ਜਿਹੜਾ ਪੈਸਾ ਸਰਮਾਇਆ ਵਕਤ ਹੀ ਸਭ ਕੁਛ ਆ। ਤੁਸੀਂ ਹੁਣ ਇਹਦੇ 'ਤੇ ਵਕਤ ਲਾ ਰਹੇ ਹੋ, ਮੀਨਜ਼ ਤੁਹਾਡਾ ਜੋਬ ਵੀ ਛੱਡਣੀ ਪਈ ਹੋਣੀ ਆ, ਤੁਹਾਨੂੰ ਜਿਹੜਾ ਆਪਣਾ ਮਾਲੀ ਵੀ ਇਹਦੇ 'ਤੇ ਨੁਕਸਾਨ ਹੋਇਆ ਹੋਣਾ ਅਤੇ ਹੋਰ ਵੀ ਪੈਸੇ ਲਾ ਰਹੇ ਹੋ, ਅਤੇ ਇਹਦਾ ਹੁਣ ਫਿਰ ਕੀ ਹੱਲ ਹੋਊਗਾ? ਕਿਉਂਕਿ ਪੰਜਾਬੀ ਸਮਾਜ, ਮੈਂ ਮਾਫ਼ੀ ਚਾਹੁੰਦਾ ਇੱਥੇ ਪੰਜਾਬੀ ਪਾਠਕਾਂ ਤੋਂ, ਸਾਰਿਆਂ ਤੋਂ ਚਾਹੁੰਦਾ ਜਿਹੜੇ ਸਾਹਿਤ ਨਾਲ ਜੁੜੇ ਆ, ਵੀ ਉਹ ਤਾਂ ਇੱਕ ਮੁਫਤਖੋਰੀ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਤਾਂ ਉਹ ਕਿਸੇ ਵੀ ਬਰਗਰ ਪੀਜ਼ੇ 'ਤੇ ਜ਼ਰੂਰ $20-$30 $50 ਲਾ ਦੇਣਗੇ, ਪਰ ਅਖਬਾਰ $1 ਦਾ ਨਹੀਂ ਖਰੀਦਦੇ, ਕਿਤਾਬ ਵੀ ਉਹ ਮੰਗ ਕੇ ਪੜ੍ਹਨ 'ਚ ਵਿਸ਼ਵਾਸ ਕਰਦੇ ਆ ਜਾਂ ਲਾਇਬ੍ਰੇਰੀ ਤੋਂ ਵੱਧ ਸ਼ੁਕਰ ਆ ਕੇ ਪੜ੍ਹਨਗੇ।
ਮੈਂ ਬਹੁਤ ਘੱਟ ਲੋਕ ਦੇਖੇ ਆ ਕੋਈ ਕਿਤਾਬ ਗਿਫਟ 'ਚ ਦਿੰਦਾ ਜਾਂ ਕਿਤਾਬ ਨੂੰ ਖਰੀਦ ਕੇ ਘਰ ਲਿਆਉਂਦਾ ਵੀ ਬੱਚਿਆਂ ਲਈ ਮੈਂ ਇੱਕ ਨਵੀਂ ਕਿਤਾਬ ਲਾਉਣ 'ਚੋਂ ਹੀ ਲਿਆਵਾਂ। ਸੋ ਇਹ ਤਾਂ ਬਹੁਤ ਹੋਰ ਵੀ ਔਖਾ ਰਸਤਾ। ਹਾਂਜੀ ਭਾਅ ਜੀ, ਔਖਾ ਤਾਂ ਹੈ ਰਸਤਾ, ਪਰ ਇਹ ਸੀਗਾ ਕਿ ਸਭ ਤੋਂ ਪਹਿਲਾਂ ਹਾਂਜੀ ਇਹ ਪਲੈਨ ਨੂੰ ਸਿਰੇ ਚਾੜਨ ਦੇ ਲਈ ਮੈਂ ਆਪਣੀ ਜੋਬ ਛੱਡੀ। ਮੈਂ ਹੋਸਪਿਟਲ 'ਚ ਐਡਮਿਨਿਸਟ੍ਰੇਸ਼ਨ ਦਾ ਕੰਮ ਕਰਦੀ ਸੀਗੀ, ਪਹਿਲਾਂ ਮੈਂ ਉਹ ਛੱਡੀ। ਤਕਰੀਬਨ 2 ਸਾਲ ਹੋ ਗਿਆ ਹੁਣ ਇਹਦੇ 'ਤੇ ਹੀ ਕੰਮ ਕਰ ਰਹੇ ਹਾਂ ਆਪਾਂ, ਹੈ ਨਾ। ਜਿੰਨੀਆਂ ਵੀ ਕਿਤਾਬਾਂ ਹੋ ਰਹੀਆਂ ਜਾਂ ਜਿੰਨਾ ਕੰਮ ਹੋ ਰਿਹਾ ਆ ਸਾਰਾ, ਬਸ ਮੈਂ ਮਤਲਬ ਹੁਣ 24 ਘੰਟਿਆਂ 'ਚ ਤਕਰੀਬਨ 18 ਤੋਂ ਵੱਧ ਘੰਟੇ ਕੰਮ ਕਰਦੀ ਹੋਊਂਗੀ ਐਪ 'ਤੇ। ਅਤੇ ਉਮੀਦ ਇਹ ਕਰਕੇ ਕਿ ਸ਼ਾਇਦ ਜਿਹੜੇ ਸਾਡੇ ਲੋਕ ਆ, ਮਤਲਬ ਕਿਉਂਕਿ ਆਪਾਂ ਕਿਸੇ ਵੀ ਚੀਜ਼ ਦਾ ਸੁਧਾਰ ਜੇ ਕਰਨਾ ਚਾਹੁੰਦੇ ਹਾਂ ਤਾਂ ਮੈਂ ਮੰਨਦੀ ਹਾਂ ਕਿ ਉਹਦਾ ਮੁੱਢ ਸਿੱਖਿਆ ਤੋਂ ਹੁੰਦਾ ਆ, ਕਿ ਲੋਕਾਂ ਨੂੰ ਆਪਾਂ ਸਿੱਖਿਆ ਉਹਨਾਂ ਤੱਕ ਦੇ ਸਕੀਏ, ਹੈ ਨਾ। ਅਤੇ ਜਿਹੜੇ ਜਿਵੇਂ ਹਾਂਜੀ ਤੁਸੀਂ ਔਥਰਸ ਦੀ ਗੱਲ ਕੀਤੀ ਆ ਕਿ ਆਪਣੇ ਲੋਕ ਮੁਫਤ ਖੋਰੀ ਦੇ ਵਿੱਚ ਬਹੁਤ ਆ, ਜਿਵੇਂ ਮੈਂ ਅਕਸਰ ਹੀ ਜਿਵੇਂ ਮੈਂ ਕਿਤਾਬ ਮੈਨੂੰ ਚਾਹੀਦੀ ਹੁੰਦੀ ਆ, ਹੈ ਨਾ, ਤਾਂ ਮੈਨੂੰ ਲੋਕ ਭੇਜ ਦੇਣਗੇ ਕਿ ਤੁਸੀਂ PDF ਲੈ ਲਓ। ਆ ਲੋਕ PDF ਦਾ ਗਰੁੱਪ ਜਿਹਾ ਬਣਿਆ ਹੋਇਆ, ਸ਼ਾਇਦ ਕੋਈ ਕਿਸੇ ਨੇ ਮੈਨੂੰ ਐਡ ਕੀਤਾ ਉਹਦੇ 'ਚ, ਤਾਂ ਉੱਥੋਂ ਮਤਲਬ ਮੁਫਤ ਦੀਆਂ ਕਿਤਾਬ, ਮਤਲਬ ਇੱਕ 150 ਦੀ ਕਿਤਾਬ ਦੀ ਵੀ ਸ਼ਾਇਦ ਫੋਟੋਆਂ ਖਿੱਚ ਖਿੱਚ ਕੇ ਉਹ ਇੱਕ ਦੂਜੇ ਨੂੰ ਅੱਗੇ ਪਾਸ ਕਰਦੇ ਰਹਿੰਦੇ ਆ। ਤਾਂ ਮੈਂ ਇਹਦੇ 'ਚ ਉਮੀਦ ਕਰਦੀ ਹਾਂ ਕਿ ਇਹਦੇ ਨਾਲ ਇੱਕ ਤਾਂ ਉਹਨਾਂ ਨੂੰ ਪੜ੍ਹਨਾ ਸੌਖਾ ਕਰਤਾ ਆ, ਦੂਜੀ ਗੱਲ ਕਿ ਉਹਨਾਂ ਨੂੰ ਸ਼ਾਇਦ ਹੋਵੇ ਕਿ 200 ਰੁਪਏ ਲਾ ਕੇ ਜਾਂ ਕੋਈ $5 ਲਾ ਕੇ ਉਹ ਕਿਤਾਬਾਂ ਪੜ੍ਹ ਸੁਣ ਸਕਣ, ਤਾਂ ਕਿ ਜਿਹੜੇ ਔਥਰਸ ਲਿਖਦੇ ਆ ਉਹਨਾਂ ਨੂੰ ਵੀ ਥੋੜ੍ਹੇ ਮਤਲਬ ਪੈਸੇ ਆਉਣੇ ਸ਼ੁਰੂ ਹੋਣ, ਹੈ ਨਾ, ਤਾਂ ਕਿ ਉਹਨਾਂ ਨੂੰ ਖੁਸ਼ੀ ਵੀ ਹੋਵੇ ਕਿ ਜੋ ਅਸੀਂ ਲਿਖਿਆ ਉਹਨੂੰ ਲੋਕ ਸਪੋਰਟ ਕਰ ਰਹੇ ਆ, ਹੈ ਨਾ, ਤਾਂ ਕਿ ਉਹ ਹੋਰ ਵਧੀਆ ਲਿਖਣ ਅਤੇ ਇਹਨੂੰ ਐਜ਼ ਆਪਦੀ ਫੁੱਲ ਟਾਈਮ ਜੋਬ ਦੇ ਵਾਂਗੂ ਕਰਨਾ ਸ਼ੁਰੂ ਕਰ ਦੇਣ, ਨਾ ਕਿ ਉਹਨਾਂ ਨੂੰ ਮਤਲਬ ਆਪਦੇ ਸ਼ੌਂਕ ਵਜੋਂ ਲਿਖ ਰਹੇ ਆ ਪਰ ਕੰਮ ਉਹ ਕੋਈ ਹੋਰ ਕਰ ਰਹੇ ਆ ਜੀ। ਸੋ ਇਹਦਾ ਮਤਲਬ ਆ ਵੀ ਜਾਣੀ ਕਿ ਪ੍ਰੋਫੈਸ਼ਨਲਿਜ਼ਮ ਜਾਂ ਕਹਿਗੇ ਇਹਨੂੰ ਇੱਕ ਵਪਾਰਕ ਪੱਖ ਦੇਣ ਦੀ ਜਿਹੜੀ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਵਪਾਰਕ ਪੱਧਰ ਦੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਸਾਡੇ ਦਰਸ਼ਕਾਂ ਦਾ ਹੁਣ ਮੈਨੂੰ ਲੱਗਦਾ ਪਹਿਲਾ ਹੀ ਸਵਾਲ ਇਹ ਹੋਊਗਾ ਵੀ ਸਾਨੂੰ ਇਹ ਕਿਤਾਬਾਂ ਤਾਂ ਚਲੋ ਤੁਸੀਂ ਸੁਣਨੀਆਂ ਬਹੁਤ ਚੰਗੀਆਂ ਲੱਗਦੀਆਂ, ਬਹੁਤ ਸੁਣ ਅਸੀਂ ਚਾਹਾਂਗੇ ਸੁਣਨੀਆਂ, ਤਾਂ ਜੇਬ ਕਿੰਨੀ ਕੁ ਢਿੱਲੀ ਕਰਨੀ ਪਊ ਦਰਸ਼ਕ ਸਾਡੇ ਦਰਸ਼ਕ ਨੂੰ? ਨਹੀਂ ਭਾਅ ਜੀ, ਬਾਹਲੀ ਜ਼ਿਆਦਾ ਢਿੱਲੀ ਨਹੀਂ ਕਰਨੀ ਪੈਣੀ। ਜਿੱਦਾਂ ਕਿ ਤੁਸੀਂ ਮਤਲਬ ਇੰਡੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ 200 ਰੁਪਏ ਆ ਮਹੀਨਾ, ਅਤੇ ਉਹਦੇ ਵਿੱਚ ਤੁਸੀਂ ਅਨਲਿਮਿਟਡ ਕਿਤਾਬਾਂ ਸੁਣ ਸਕਦੇ ਹੋ। ਬਾਕੀ ਜੇ ਦੇਸ਼ਾਂ ਦੇ ਵਿੱਚ ਗੱਲ ਕਰੀਏ 3 ਤੋਂ ਲੈ ਕੇ $5 ਤੱਕ ਇਹਦੀ ਮੈਕਸੀਮਮ ਕੀਮਤ ਹੈਗੀ ਆ, ਜਿਹੜੀ ਕਿ ਆਪਾਂ ਮਤਲਬ ਇੰਨੀ ਕੁ ਦੀ ਤਾਂ ਕੌਫੀ ਇੱਕ ਦਿਨ 'ਚ ਪੀ ਲੈਂਦੇ ਹਾਂ ਇੱਕ ਵਾਰੀ, ਤਾਂ ਇਹਦੀ ਕੀਮਤ ਆਪਾਂ ਬਹੁਤ ਠੀਕ ਰੱਖਣ ਦੀ ਕੋਸ਼ਿਸ਼ ਕੀਤੀ ਆ। ਉਹਦੀ ਕੀਮਤ ਵਿੱਚ ਪਿੱਛੇ ਵੀ ਭਾਅ ਜੀ ਐਵੇਂ ਸੀਗਾ ਕਿ ਜੇ ਆਪਾਂ ਵਧੀਆ ਕੁਆਲਿਟੀ ਦਾ ਕੰਮ ਕਰਨਾ ਆ ਤਾਂ ਉਹਦੇ 'ਤੇ ਪੈਸਾ ਲਾਉਣਾ ਪਊਗਾ, ਹੈ ਨਾ, ਅਤੇ ਆਪਾਂ ਨੂੰ ਉਹਨੂੰ ਮੇਨਟੇਨ ਕਰਨ ਦੇ ਲਈ ਆਪਾਂ ਨੂੰ ਫੰਡਿੰਗ ਕੰਟੀਨਿਊਸਲੀ ਚਾਹੀਦੀ ਹੋਊਗੀ, ਤਾਂ ਕਰਕੇ ਕਿ ਉਹ ਵਧੀਆ ਬੈਸਟ ਕੁਆਲਿਟੀ ਰਹੇ ਅਤੇ ਤੁਸੀਂ ਉਹਨੂੰ ਹਮੇਸ਼ਾ ਇੰਜੋਏ ਕਰ ਸਕੋ, ਉਹਦੇ ਲਈ ਆਪਾਂ ਇੰਨੀਆਂ ਕੁ ਕੀਮਤਾਂ ਉਹਦੀਆਂ ਰੱਖੀਆਂ ਹੋਈਆਂ ਆ ਜੀ। ਜੀ, ਸੋ ਮਤਲਬ ਇਹ ਆ ਵੀ $5 ਜੇ ਆਪਾਂ ਲਾਈਏ ਆਸਟ੍ਰੇਲੀਆ ਦੇ ਲਾਈਏ ਜਾਂ 200 ਰੁਪਈਆ ਇੰਡੀਆ ਦਾ ਲਾਈਏ, ਉਹਦੇ ਨਾਲ ਇੱਕ ਮਹੀਨੇ ਦੇ ਵਿੱਚ ਤੁਸੀਂ ਜਿੰਨੀਆਂ ਮਰਜ਼ੀ ਕਿਤਾਬਾਂ ਉੱਥੋਂ ਪੜ੍ਹੋ, ਜਿੰਨੀਆਂ ਮਰਜ਼ੀ ਡਾਊਨਲੋਡ ਕਰੋ, ਅਤੇ ਜੇ ਬੰਦਾ ਕੋਈ ਚਾਹੇ ਮੈਂ ਤਾਂ ਸਾਲ ਦੀ ਮੈਂਬਰਸ਼ਿਪ ਲੈਣੀ ਆ ਜਾਂ ਮੈਂ ਲਾਈਫ ਟਾਈਮ ਮੈਂਬਰ ਬਣਨਾ, ਇੱਦਾਂ ਦਾ ਵੀ ਕੁਛ ਹੈ? ਹਾਂਜੀ ਭਾਅ ਜੀ, ਜੇ ਕੋਈ ਸਾਲ ਦੀ ਲੈਣਾ ਚਾਹੁੰਦਾ ਆ ਤਾਂ ਜਿਵੇਂ ਆਪਾਂ ਹੁਣ $5 ਆ ਤਾਂ ਉਹਨਾਂ ਨੂੰ $3.5 ਜਾਂ $4 ਮਹੀਨੇ ਦੇ ਪੈਣਗੇ, ਕਿ ਆਪਾਂ ਉਹੀ $10-15 ਉਹਨੂੰ ਔਫ ਕਰ ਦਿੰਦੇ ਹਾਂ ਜੇ ਉਹ ਸਾਲ ਦੀ ਲੈਣਾ ਚਾਹੁੰਦਾ ਆ ਤਾਂ। ਜੀ ਜੀ, ਸੋ ਮੀਨਸ $50 ਦੇ ਵਿੱਚ ਬੰਦਾ ਸਾਲ ਭਰ ਜਿੰਨੀਆਂ ਮਰਜ਼ੀ ਕਿਤਾਬਾਂ ਪੜ੍ਹੇ ਅਤੇ ਉਹ ਕਰੇ। ਹਾਂਜੀ, ਬਹੁਤ ਵਧੀਆ। ਅਤੇ ਹੁਣ ਜੇ ਆਪਾਂ ਦੂਜਾ ਪੱਖ ਜਾਣੀਏ, ਹੁਣ ਲੇਖਕ ਇਹਦੇ 'ਚ ਤਿੰਨ ਘੜੀਆਂ ਮੇਰੇ ਹਿਸਾਬ ਨਾਲ, 4 ਘੜੀਆਂ ਜੇ ਕਹੀਏ, ਇੱਕ ਤਾਂ ਲੇਖਕ ਆ, ਪ੍ਰਕਾਸ਼ਕ ਆ ਅਤੇ ਪਾਠਕ ਆ, ਠੀਕ ਆ, ਚੌਥੀ ਘੜੀ ਤੁਸੀਂ ਆ ਗਏ, ਠੀਕ ਆ। ਸੋ ਹੁਣ ਉਹ 4 ਘੜੀਆਂ ਦਾ ਜਿਹੜਾ ਸੁਮੇਲ ਫੇਰ ਹੀ ਬਣੂ ਆ, ਪਹਿਲੀ ਗੱਲ ਤਾਂ ਅਸੀਂ ਰਾਈਟਸ ਆ ਜਿਹੜੇ ਲੇਖਕਾਂ ਕੋਲ ਅੱਜ ਤੋਂ 20 ਸਾਲ ਪਹਿਲਾਂ ਵਾਲਿਆਂ ਕੋਲ ਤਾਂ ਹੈ ਨਹੀਂ, ਮੈਨੂੰ ਪਤਾ ਉਹਨਾਂ ਤਾਂ ਹੱਥ ਬੜਾਏ ਹੋਏ ਆ, ਉਦੋਂ 50 ਸਾਲ ਪਹਿਲਾਂ ਵਾਲੀਆਂ ਬਹੁਤ ਸਾਰੀਆਂ ਫ੍ਰੀ 'ਚ ਪਈਆਂ ਕਿਤਾਬਾਂ, ਉਹ ਪੜ੍ਹੀਆਂ ਜਾ ਸਕਦੀਆਂ। ਪਰ ਜਿਹੜੇ ਹੁਣ ਨਵੇਂ ਆ ਉਹ ਵੀ ਥੋੜ੍ਹੇ ਜਾਗਰੂਕ ਹੋ ਗਏ, ਰਾਈਟ ਨਹੀਂ ਦਿੰਦੇ, ਪਰ ਹੁਣ ਤੁਸੀਂ ਲੇਖਕ ਨੂੰ ਕਿਵੇਂ ਇਹ ਚੀਜ਼ ਨਾਲ ਪ੍ਰਭਾਵਿਤ ਕਰੋਗੇ, ਕਿਵੇਂ ਜੋੜੋਗੇ? ਕੱਲ੍ਹ ਨੂੰ ਲੇਖਕ ਇਹ ਕਰੂਗਾ ਵੀ ਪ੍ਰਕਾਸ਼ਕ ਲੇਖਕਾਂ ਨੂੰ ਜਿਵੇਂ ਰੋਇਲਟੀ ਦਿੰਦੇ ਸੀ, ਪਰ ਉਹ ਲਿਮਿਟਡ ਆ, ਗਿਣਤੀ ਦੇ ਲੇਖਕ ਆ ਜਿਨ੍ਹਾਂ ਨੂੰ ਰੋਇਲਟੀ ਮਿਲਦੀ ਸੀ, ਕੀ ਤੁਸੀਂ ਪੈਮਾਨਾ ਰੱਖਿਆ ਵੀ ਲੇਖਕ ਨੂੰ ਕੀ ਦਿਓਗੇ, ਜੇ ਪ੍ਰਕਾਸ਼ਕ ਵਿੱਚ ਆ ਉਹਨੂੰ ਕੀ ਦਿਓਗੇ,
ਤਾਂ ਪਾਠਕ ਦਾ ਤਾਂ ਆਪਾਂ ਕਰ ਹੀ ਲਿਆ ਵੀ ਪਾਠਕ ਨੂੰ ਤਾਂ ਥੋੜ੍ਹੇ ਜਿਹੇ ਪੈਸਿਆਂ ਨਾਲ ਉਹਦੇ ਘਰ ਬੈਠੇ ਜਾਂ ਉਹਨੂੰ ਕੰਮ ਕਰਦੇ ਹੋਏ ਉਹਦਾ ਬਿਨਾਂ ਕੰਮ ਛਡਾਏ ਉਹ ਤੁਹਾਨੂੰ ਜਿਹੜੀ ਇੱਕ ਕਿਤਾਬ ਪਰਸੋਨ ਨੂੰ ਮਿਲ ਜਾਣੀ ਆ। ਮੈਂ ਜੇ ਆਪਣਾ ਨਿੱਜੀ ਗੱਲ ਕਰਾਂ ਤਾਂ ਨਿੱਜੀ ਮੈਂ ਤਕਰੀਬਨ ਮੈਂ ਜ਼ਿਆਦਾ ਟਰੈਵਲਿੰਗ 'ਚ ਰਹਿੰਦਾ, ਭਾਵੇਂ ਮੇਰੀ ਜੋਬ ਡਰਾਈਵਿੰਗ ਨਹੀਂ ਹੈ, ਮੋਸਟਲੀ ਬਹੁਤ ਸਾਰੇ ਲੋਕ ਡਰਾਈਵਿੰਗ ਜੋਬ ਕਰਦੇ ਆ, ਪਰ ਮੈਂ ਵੀ ਟਰੈਵਲਿੰਗ 'ਚ ਰਹਿੰਦਾ ਦੂਰ ਦੂਰ ਬਿਜ਼ਨਸ ਹੋਣ ਕਰਕੇ ਹਫ਼ਤੇ 'ਚ ਮੇਰੀ ਤਕਰੀਬਨ 3 ਗੇੜੇ 2 ਗੇੜੇ ਲੱਗਣੇ ਹੁੰਦੇ ਆ। ਅਤੇ ਜੇ ਮੈਂ 2 ਘੰਟਿਆਂ ਲਈ ਕਿਤੇ ਜਾਂਦਾ ਉਹਦੇ 'ਚ 2 ਤਰੀਕੇ ਹੁੰਦੇ ਆ ਮੇਰੇ ਕੋਲ, ਜਾਂ ਤਾਂ ਫਿਰ ਮੈਨੂੰ ਨੀਂਦ ਆਉਣ ਲੱਗ ਜਾਂਦੀ ਆ ਜ਼ਿਆਦਾ ਜਦੋਂ ਬੰਦਾ ਚੁੱਪ ਕਰਕੇ ਚਲਾਉਂਦਾ, ਅਤੇ ਜਾਂ ਤਾਂ ਫਿਰ ਫੋਨ ਲਾ ਕੇ ਚੱਲਣਾ ਪੈਂਦਾ ਅਤੇ ਫੋਨ 'ਤੇ ਗੱਲਾਂ ਕਰਦੇ ਜਾਂਦੇ ਹਾਂ ਕਿਤੇ, ਫਿਰ ਕਿਸੇ ਦੇ ਕੰਨ ਖਾਂਦੇ ਹਾਂ ਕਿਤੇ ਕਿਸੇ। ਪਰ ਹੁਣ ਮੈਂ 2 ਹਫ਼ਤਿਆਂ ਤੋਂ ਜਦੋਂ ਦੀ ਐਪ ਡਾਊਨਲੋਡ ਕੀਤੀ ਆ ਅਤੇ ਮੈਨੂੰ 2 ਘੰਟੇ ਮੇਰਾ ਖੇਤ ਦੂਰ ਪੈਂਦਾ, ਅਤੇ ਐਵਰੇਜ ਕਿਤਾਬਾਂ ਮੈਂ ਨੋਟ ਕੀਤਾ ਵੀ 3.5 ਤੋਂ 4 ਘੰਟਿਆਂ ਦੀ ਕਿਤਾਬ ਆ, ਤਾਂ ਮੈਂ ਉਹ ਜਾਂਦਾ ਅਤੇ ਆਉਂਦਾ ਇੱਕ ਕਿਤਾਬ ਮੇਰੇ ਕਹਿ ਸਕਦੇ, ਮੈਨੂੰ ਤਾਂ ਇੰਝ ਮਹਿਸੂਸ ਹੁੰਦਾ ਵੀ ਮੇਰੇ ਮੋਢੇ 'ਤੇ ਸਟਾਰ ਇੱਕ ਹੋਰ ਲੱਗ ਗਿਆ ਵੀ ਇੱਕ ਕਿਤਾਬ ਦਾ ਮੈਂ ਹੋਰ ਪੜ੍ਹ ਲਈ। ਜਿਵੇਂ 108 ਬਾਬਾ ਹੁੰਦਾ ਸੀ ਅੱਗੇ, ਜੋ 108 ਜਿਹੜਾ ਵੇਦਾਂ ਦਾ ਗਿਆਨੀ ਹੁੰਦਾ ਸੀ, ਫਿਰ ਉਹਨੂੰ 1008 ਕਹਿਣ ਲੱਗ ਗਏ, ਹਾਲਾਂਕਿ 1008 ਦਾ ਕੋਈ ਅੰਕੜਾ ਨਹੀਂ ਸੀ। ਅਤੇ ਮੈਨੂੰ ਮਹਿਸੂਸ ਹੁੰਦਾ ਵੀ ਮੈਂ ਆਹ ਇੰਨੀਆਂ ਕਿਤਾਬਾਂ ਹੋਰ ਪੜ੍ਹ ਲਈਆਂ ਜਾਂ ਸੁਣ ਲਈਆਂ। ਸੋ ਇਹੀ ਜਿਹੜਾ ਮੈਂ ਇਹ ਤੁਹਾਨੂੰ ਜਿਹੜਾ ਇਹ ਗੱਲ ਕਰ ਰਿਹਾ ਸੀਗਾ ਵੀ ਜਿਹੜੀਆਂ ਇਹ ਕਿਤਾਬਾਂ ਜਿਹੜਾ ਸੁਣਨ ਦਾ ਆਪਾਂ ਜਿਹੜਾ ਰੁਝਾਨ ਪਾਉਣਾ, ਤਾਂ ਉਹ ਲੇਖਕ ਦੇ ਮਨ 'ਚ ਜ਼ਰੂਰ ਜਾਊਗੀ ਵੀ ਮੇਰੀਆਂ ਕਿਤਾਬਾਂ ਤਾਂ ਹੁਣ ਸੁਣਨੀ ਤਾਂ ਸਾਰੇ ਜਾਂਦੇ ਅਤੇ ਮੈਨੂੰ ਕੀ ਮਿਲਿਆ। ਸੋ ਉਹਦਾ ਕੀ ਹੱਲ ਆ ਜੀ? ਹਾਂਜੀ ਭਾਅ ਜੀ, ਲੇਖਕ ਨੂੰ ਆਪਾਂ ਲੇਖਕ ਨੂੰ ਵੀ ਕਾਫੀ ਜ਼ਿਆਦਾ ਸਪੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਹਦੇ 'ਚ। ਉਹ ਇੱਦਾਂ ਕਿ ਜਿਵੇਂ ਪਹਿਲਾਂ ਤੁਸੀਂ ਸ਼ੁਰੂਆਤ ਦੇ ਵਿੱਚ ਲਿਪੀ ਦੀ ਗੱਲ ਕੀਤੀ ਹੈ ਨਾ, ਜਿਵੇਂ ਆਪਾਂ ਜੇ ਪੰਜਾਬ ਦੇ ਵਿੱਚ ਕੋਈ ਕਿਤਾਬ ਪੜ੍ਹਨੀ ਆ ਤਾਂ ਉਹਦੇ 'ਚ ਗੁਰਮੁਖੀ ਸਾਰੇ ਪੜ੍ਹ ਸਕਦੇ ਆ, ਪਰ ਪਾਕਿਸਤਾਨ ਵਾਲੇ ਆ ਜਿਹੜੇ ਉਹ ਪੰਜਾਬੀ ਸਮਝ ਤਾਂ ਸਕਦੇ ਆ ਪਰ ਉਹ ਗੁਰਮੁਖੀ ਨਹੀਂ ਪੜ੍ਹ ਸਕਦੇ। ਤਾਂ ਆਪਾਂ ਉਹ ਦਾਇਰਾ ਵੀ ਤੋੜਤਾ ਕਿ ਪਾਕਿਸਤਾਨ ਵਾਲੇ ਪੰਜਾਬੀ, ਇੰਡੀਆ ਵਾਲੇ ਪੰਜਾਬੀ, ਆਪਾਂ ਲੈਂਦੇ ਪੰਜਾਬ ਦੀਆਂ ਕਿਤਾਬਾਂ ਸੁਣ ਸਕਦੇ ਹਾਂ, ਉਹ ਚੜ੍ਹਦੇ ਪੰਜਾਬ ਦੀਆਂ ਸੁਣ ਸਕਦੇ ਆ। ਪਹਿਲੀ ਗੱਲ ਤਾਂ ਇਹ ਹੋਈ ਕਿ ਆਪਾਂ ਉਹਨਾਂ ਦੇ ਜਿਹੜੇ ਸਰੋਤੇ ਜਾਂ ਪਾਠਕ ਸਰੋਤੇ ਕਹਿ ਸਕਦੇ ਹਾਂ ਨਾ, ਉਹ ਵਧਾਤੇ। ਦੂਜੀ ਗੱਲ, ਆਪਾਂ ਜਦੋਂ ਇੱਕ ਲੇਖਕ ਆਪਣੇ ਨਾਲ ਕੰਮ ਕਰਨ ਲਈ ਤਿਆਰ ਹੁੰਦਾ ਆ ਤਾਂ ਆਪਾਂ ਉਹਨਾਂ ਨੂੰ ਸਾਈਨ ਅਪ ਕਰਦੇ ਹਾਂ, ਅਤੇ ਜਦੋਂ ਉਹਨਾਂ ਦੀ ਕਿਤਾਬ ਆਪਾਂ ਪਬਲਿਸ਼ ਕਰਦੇ ਹਾਂ ਤਾਂ ਲੇਖਕ ਨੂੰ ਉਹਨਾਂ ਦੀ ਇੱਕ ਨਿੱਜੀ ID ਦਿੱਤੀ ਜਾਂਦੀ ਆ, ਹੈ ਨਾ, ਜਿਹਦੇ 'ਚ ਉਹ ਲੌਗਇਨ ਕਰਕੇ ਕਿਸੇ ਵੀ ਟਾਈਮ ਜਦੋਂ ਮਰਜ਼ੀ ਲੌਗਇਨ ਕਰ ਸਕਦੇ ਆ, ਉਹ ਦੇਖ ਸਕਦੇ ਆ ਕਿ ਉਹਨਾਂ ਦੀ ਕਿਹੜੀ ਕਿਤਾਬ ਕਿੰਨੀ ਵਾਰ ਪੜ੍ਹੀ ਜਾ ਚੁੱਕੀ ਆ, ਤਾਂ ਕਿ ਮਤਲਬ ਆਪਾਂ ਇਹਦੇ 'ਚ 100% ਕਲੀਅਰ ਆ ਉਹਨਾਂ ਨਾਲ, ਹੈ ਨਾ, ਇਹਦੇ 'ਚ ਕੋਈ ਵੀ ਧੋਖਾਧੜੀ ਜਾਂ ਕੋਈ ਵੀ ਮਤਲਬ ਆਪਾਂ ਲੁਕੋ ਨਹੀਂ ਰੱਖਿਆ ਹੈਗਾ। ਉਹ ਆਪਣੀ ID ਤੋਂ ਦੇਖਣਗੇ ਕਿ ਮੇਰੀ ਆਹ ਕਿਤਾਬ ਇੰਨੀ ਵਾਰ ਸੁਣੀ ਜਾ ਚੁੱਕੀ ਆ, ਓਕੇ। ਅਤੇ ਉਹ ਜਦੋਂ ਪੈਸੇ ਵੀ ਆਪਣੇ ਤੋਂ, ਹੈ ਨਾ, ਕਢਵਾਉਣਾ ਚਾਹੁੰਦੇ 6 ਮਹੀਨਿਆਂ, ਸਾਲ ਬਾਅਦ, 3 ਮਹੀਨਿਆਂ ਬਾਅਦ, ਉਹ ਵੀ ਰਿਕੁਐਸਟ ਕਰ ਸਕਦੇ ਉਹਦੇ ਥਰੂ ਆਪਾਂ ਨੂੰ ਜੀ। ਸੋ ਰਾਇਲਟੀ ਦਿਓਗੇ, ਇਹ ਰਾਇਲਟੀ ਪਰਸੈਂਟੇਜ ਦੇ ਵਿੱਚ ਹੋਵੇਗੀ? ਹਾਂਜੀ ਭਾਜੀ, ਇਹ ਪਰਸੈਂਟੇਜ ਦੇ ਵਿੱਚ ਹੋਊਗੀ। ਹਰ ਇੱਕ ਮਤਲਬ ਆਪਾਂ ਨੂੰ ਬਹੁਤ ਲੇਖਕਾਂ ਨੇ ਬਹੁਤ ਵੱਖਰੀਆਂ ਵੱਖਰੇ ਮੁਕਾਮ ਦੇ ਦਿੱਤੇ ਆ ਸਾਹਿਤ ਨੂੰ, ਹੈ ਨਾ, ਉਹਦੇ ਹਿਸਾਬ ਨਾਲ ਹਰ ਇੱਕ ਲੇਖਕ ਦੀ ਕਦਰ ਕਰਦੇ ਹੋਏ, ਉਹਨਾਂ ਦਾ ਸਤਿਕਾਰ ਕਰਦੇ ਹੋਏ ਆਪਾਂ ਉਹਨਾਂ ਨੂੰ ਰੋਇਲਟੀ ਦੇਵਾਂਗੇ। ਨਹੀਂ, ਬਿਲਕੁਲ ਸਹੀ ਗੱਲ ਆ ਜੀ। ਵੈਸੇ ਤਾਂ ਦੇਖੋ, ਅਣਮੁੱਲੀਆਂ ਲਿਖਤਾਂ ਸਾਡੇ ਸਾਹਿਤ ਦੇ ਵਿੱਚ ਪਈਆਂ ਅਤੇ ਅਸੀਂ ਉਹਨਾਂ ਦਾ ਮੁੱਲ ਤਾਂ ਨਹੀਂ ਮੋੜ ਸਕਦੇ, ਪਰ ਜੇ ਉਹਨਾਂ ਨੂੰ ਥੋੜ੍ਹਾ ਬਹੁਤ ਵੀ ਰਿਐਲਿਟੀ ਦਿੰਦੇ ਹਾਂ ਤਾਂ ਮੈਨੂੰ ਲੱਗਦਾ ਇੱਕ ਨਵੀਂ ਪਿਰਤਾ ਅਤੇ ਨਵਾਂ ਇੱਕ ਇਤਿਹਾਸ ਵੀ ਸਿਰਜਿਆ ਜਾਊਗਾ ਵੀ ਉਹਨਾਂ ਦੀ ਲਿਖਣ ਕਿਰਿਆ ਜਿਹੜੀ ਉਹ ਪਹਿਲਾਂ ਤਾਂ ਲਿਪੀ ਦੇ ਦਾਇਰੇ ਤੋੜ ਗਈ ਅਤੇ ਫਿਰ ਉਹਨੂੰ ਇਨਕਮ ਹੋ ਰਹੀ ਆ ਰਾਵਲਪਿੰਡੀ ਤੋਂ ਇੱਕ ਪਾਠਕ ਦੀ, ਕਿਸੇ ਨੂੰ ਫੈਸਲਾਬਾਦ ਤੋਂ ਕਿਸੇ ਪਾਠਕ ਦੀ, ਜਿਹੜੀ ਕਦੇ ਨਹੀਂ ਹੋਣੀ ਸੀਗੀ। ਕਿਉਂਕਿ ਮੈਨੂੰ ਪਤਾ, ਇਨਸਾਈਡ ਜਿਹੜੀਆਂ ਸਟੋਰੀਆਂ ਮੈਂ ਅਕਸਰ ਦੇਖੀਆਂ, ਕੋਈ ਵੀ ਕਿਹੜੀ ਕਿਤਾਬ ਆ ਉਹ ਪਬਲਿਸ਼ਰ ਆ ਜਿਹੜਾ 500 ਤੋਂ ਵੱਧ ਨਹੀਂ ਕਿਰਾਂ ਛਾਪਦਾ, ਅਤੇ 500 ਕਿਤਾਬ ਤੋਂ ਬਾਅਦ ਫਿਰ ਦੂਜਾ ਐਡੀਸ਼ਨ, ਤੀਜਾ ਐਡੀਸ਼ਨ ਕਰਕੇ ਕਿਤਾਬ ਬਹੁਤ ਫੇਮਸ ਹੋ ਜਾਂਦੀ ਹੈ, ਦੁਨੀਆ ਚਰਚਾ ਬਹੁਤ ਹੋ ਜਾਂਦੀ ਹੈ, ਪਰ ਜਦੋਂ ਤੁਸੀਂ ਛਪੀ ਸਰ ਭਾਲੋਗੇ ਤਾਂ ਉਹ ਕੋਈ ਕਿਤਾਬ ਹੋਊ ਜਿਹੜੀ 8-10 ਹਜ਼ਾਰ ਦੀ ਗਿਣਤੀ 'ਚ ਛਪੀ ਹੋਊਗੀ, ਅਤੇ ਨਹੀਂ ਤਾਂ ਉਹ ਸੈਂਕੜਿਆਂ ਦੀਆਂ ਗਿਣਤੀਆਂ 'ਚ ਰਹਿ ਜਾਂਦੀ ਆ। ਪਰ ਹੁਣ ਜੇ ਉਹਨੂੰ ਡਿਜੀਟਲਕਰਨ ਹੋ ਗਿਆ ਉਹਦਾ, ਤਾਂ ਥੋੜ੍ਹਾ ਜਿਹਾ ਪਸਾਰਾ ਤਾਂ ਵਧੂਗਾ, ਅਤੇ ਇੱਕ ਜਿਹੜੀ ਪੜ੍ਹਨ ਦੀ ਜਿਹੜੀ ਲਿਪੀ ਦੀ ਦਿੱਕਤ ਸੀ, ਉਹ ਮੇਰਾ ਮੰਨਣਾ ਇਕੱਲਾ ਲੈਂਦੇ ਪੰਜਾਬ ਨਹੀਂ, ਮੈਨੂੰ ਲੱਗਦਾ ਨੌਰਥ ਇੰਡੀਆ ਦੇ ਵਿੱਚ ਵੀ ਇਹ ਕੰਮ ਕਰੂਗੀ। ਨੌਰਥ ਇੰਡੀਆ 'ਚ ਪੰਜਾਬੀ ਨੂੰ ਬੜਾ ਵਧੀਆ ਸਮਝਿਆ ਜਾਂਦਾ, ਅਤੇ ਇੱਥੋਂ ਤੱਕ ਕਿ ਜੇ ਬੰਬੇ ਦੀ ਵੀ ਗੱਲ ਕਰੀਏ ਤਾਂ ਬੰਬੇ 'ਚ ਵੀ ਪੰਜਾਬੀ ਨੂੰ ਗਾਣਿਆਂ ਕਰਕੇ ਲਾ ਲਓ, ਜਿਵੇਂ ਕਿਵੇਂ ਵੀ ਕਰ ਲਓ, ਸੁਣਨ 'ਚ ਪੰਜਾਬੀ ਬਹੁਤ ਵੱਡਾ ਹਿੱਸਾ ਜਿਹੜਾ ਸੁਣ ਸਕਦਾ। ਸੋ ਦਾਇਰੇ ਕਾਫੀ ਵਧਣੇ ਆ ਜੀ ਇਹਦੇ ਨਾਲ। ਸੋ ਇਹ ਲੇਖਕ ਦਾ ਵੀ ਪੱਖ ਹੋ ਗਿਆ, ਅਤੇ ਹੁਣ ਜਿਹੜੀ ਮੇਨ ਅਗਲੀ ਜਿਹੜੀ ਦਿੱਕਤ ਜੇ ਅਸੀਂ ਕਰੀਏ, ਜਿਹੜੀ ਉਸ ਤੋਂ ਅਗਲੀ ਦਿੱਕਤ ਆਉਂਦੀ ਆ, ਉਹ ਆਉਂਦੀ ਆ ਜੀ ਜਿਹੜੀ
एक तो मुफ्त कोरे समाज में तो असी कढ़ लिया, जिंद तो जमीर जागती वह तो 200 रुपये पिछे कदे नहीं हो करूँगा। देखो पर माफ़ी चाहना असी भी ये करते रहे हैं, मैं किसी नूं ब्लेम नहीं करता, जो असी पिछे सी तो साड़ी कोशिश होंदी सी भी जे किसी दे डिश लगी है तो कुंडी ला के उहदे चों दो जने सुन लैन, चार जने जोड़ लैन, हैं मीटरां तक दे कुंडियां लाउण तक। देखो मैं किसी ते ब्लेम नहीं, मैं खुद लाउंदा रहा यार, गल मुक्की, मैं लाउणा, मैं अपने ते कहना, ठीक आ, मैनूं कोई इस च दिक्कत नहीं। इत्थे आ के सानूं पता लग्गिया भी कॉपीराइट्स की हुंदे आ, किसी दा हक मारना की हुंदा, भावें सानू साडे गुरुआं ने उदू पहले ही दसता सी भी हक पराया नानका उस सूअर उस गाए ते, पर असी वो समझिया नहीं किते ते असी एक बस दसण जोगा जां एक दूजे नू कहण जोगे रह गए पर उस ते अमल नहीं किया। इत्थे आ के सानू महसूस होया इत्थे हुण असी जे कोई लैपटॉप भी खरीददे आ तां सॉफ्टवेयरां दे पैसे दिंदे आ, ना कि नाल एक एवें पायरेटड सीडी दे दिंदे हुंदे सी इंडिया 'च जो लैपटॉप कंप्यूटर खरीदना तो असी सारे सॉफ्टवेयर चढ़ा लेंदे सी, पर इत्थे इदा नहीं है। सो हुण तुहाडा जिहड़ा सॉफ्टवेयर आ इहने जाणा दुनिया के कोने कोने च, इहदे च उह मुल्क भी आउणगे जिथे कॉपीराइट का कोई कदर नहीं, कोई सत्कार नहीं, तो उहनू मिसयूज करनगे। उहनां लई की तुसी कहना चाहोगे जां की तुसी उपराला भी कीता जां कल्ली फिर बेनती करोगे उहनां कोले? नहीं भाजी, उन्होंने लिदा मतलब बेनती वाली गल नहीं कह सकते हैं तुसी, मतलब 200 रुपये दे विच आपां अनलिमिटेड किताबां दे रहे हैं। जे आपां इंडिया की गल करिए, जे ऑस्ट्रेलिया की करिए आपां $5 दे विच इत्थे अनलिमिटेड किताबां दे रहे हैं महीने लिए, है ना। तो जे बंदा ओदे लिए भी चोरी कर रहा है तो फिर तो मतलब तरसयोग हालात ही आप मतलब कह सकते हैं कि पंजाबी नू सपोर्ट करन दे लिए या फिर हाँ मैं पंजाबी हाँ या पंजाबी साड़ी माँ बोली करन दे लिए, तो फिर तो वह सब झूठ है, मतलब जो आप इन्ना भी नहीं कर सकते। मतलब मेरी तो बेनती ही मैं कह सकती हाँ जी कि प्लीज़ मतलब किसी भी तरीके की पायरेसी नू रोकया जाना चाहिए आ, भावें गाने की होवे, फिल्मों की होवे, बुक्स की होवे, PDFs हो, कोई भी, है ना, मतलब हर एक ओरिजिनल चीज़ नू सपोर्ट किया जाए ता कि जिहड़े बंदे ने वो क्रिएट की ओदा यू नो खुशी होवे, ओदी ओनू चंगा लगे ता कि वो अगे भी होर हौसले नाल काम कर सके। बिल्कुल जी, बहुत वधिया तुसीं गल कीती आ, ते पर मैं इत्थे कहूँगा भी मैनू इस गलबात दे विच देखो लाचारी महसूस होई भी साडे कोले कोई हल ही नहीं है, असी बेनती साडे हल आ भी असी इक लाचार आ इत्थे कादे लई, जिहड़े मुफ्तखोरी समाज लई। सो बार बार असी अखबारां लई भी ताने माने मारदे रहिंदे आ भी इह मुफ्तखोरी कल्ली इंडिया दे विच नहीं, साडे आस्ट्रेलिया दे विच सानू झलणी पैंदी आ, असी अखबार छापदे आ गुरु घरां च छड्दे आ ते उहदे उत्ते एक रुपया भी जे लिख दईए तां कोई चकदा नहीं, जे उहदे उत्ते फ्री लिखिआ तां सारे चक लैंदे आ, फिर कोई प्रॉब्लम नहीं। मैं खुद इस दा शिकार हाँ ते मैं थां थां ते गल करदा रहा भी जे मेरे अखबार नूं 10,000 कॉपी मंथली छापदा ते जे $1 का भी खरीदन तो $10,000 मैनू आवे, तो हुण मैं जिहड़ा $2,000 मिनीमम नुकसान च जा रहा तो ईवन मैनू $8,000 इनकम हो जाए तो मैं इतों कित वधिया अखबार कढ दें, कित वधिया इस सेवा कर दें, सब कुछ कर सकां जे मैं फाइनैशियली स्ट्रोंग हो जा। पर नहीं, ये बेनतियाँ कबूल बहुत घट की जाएँ, पर असी कोशिश करते रहेंगे क्योंकि समाज के बदलने का पता नहीं लगता कदों बदल जे, बड़िया बड़े बदला आ जाते हैं, सो इन्हां दी जे जमीर नूं सट वज गई तो जरूर बदल जाएंगे। सो मैं इत्थे थोड़ा जा जाते जाते प्रोसैस पुछना जी, साडे स्रोतियां नूं दस्सियो भी जिहड़ी ये ऐप किवें कित्थों डाउनलोड होगी, की स्टैप आ ते किवें किवें, जे कई वारी मन्नीए भी मन लो डाउनलोड कर ली ऐप वो $5-4 उन्हां दे खराब ना हो जाए, उन्हां नूं पसंद ना आए कोई साउंड क्वालिटी जां होर की सिस्टम आ, वो सारा दस्सो। हाँ जी भाजी, पहली गल तो आपको डाउनलोड आप एप्पल से या गूगल से जोड़ा भी तुहाडे कोल फोन हैगा उहदे तुसीं प्ले स्टोर दे विच या ऐप स्टोर दे विच जाके डाउनलोड कर सकते हो। फिर उहदे ते छोटा जिहा साइन अप का प्रोसैस आऊगा जिहदे च आपां तुहानूं तुहाडा नाम, ईमेल एड्रैस, इदां दी एक दो होर इनफॉर्मेशन लवांगे। उहदे तों पहलां फिर सबसक्रिप्शन खरीदण तों पहलां आपां इक फ्री किताबां दा सैक्शन दित्ता होया जिहदे ते तुसीं किताबां सुण सकदे हो, ये फैसला करन तों पहलां कि तुसीं उह किताब खरीदनी है, मतलब ये सबसक्रिप्शन लैनी है या नहीं, है ना। तो मतलब 8-10 किताबां होणगीआं फ्री दे विच, ऑल मतलब हमेशा चेंज होंदियां रहिंदियां उह, तो वह सुन के तुहानूं आइडिया हो जूगा। बाकी हर एक किताब का सैंपल भी हैगा आ कि तुसीं सैंपल भी सुन सकते हो कि तुहानूं कि किताब चंगी लग रही है कि नहीं। उहदे तो मेरे ख्याल दे विच मतलब किसी भी बंदे नूं खरीदण तों पहलां उहदी क्वालिटी का आइडिया हो जूगा कि वह सुनना चाहुंदे आ या नहीं सुनना चाहुंदे।
ਜੀ ਤੇ ਜੇ ਬਾਕੀ ਫਿਰ ਵੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਆਪਣੇ ਈਮੇਲ ਐਡਰੈਸ ਤੇ ਜਾਂ ਐਪ ਦੇ ਵਿੱਚ ਹੀ ਆਪਾਂ ਨੂੰ ਮੈਸੇਜ ਕਰਕੇ ਕੰਟੈਕਟ ਕਰ ਸਕਦੇ ਆ। ਆਪਣੀ ਟੀਮ ਹਮੇਸ਼ਾ ਹਾਜ਼ਰ ਆ ਉਹਨਾਂ ਦੀ ਸੇਵਾ ਦੇ ਲਈ। ਬਹੁਤ ਵਧੀਆ ਜੀ, ਬਹੁਤ ਵਧੀਆ। ਸੋ ਜਿੰਨੀਆਂ ਕੁ ਮੈਨੂੰ ਪਿਛਲੇ 2 ਹਫ਼ਤਿਆਂ 'ਚੋਂ ਮੈਂ ਆਪਦਾ ਨਿੱਜੀ ਤਜਰਬਾ ਤੁਹਾਨੂੰ ਪਹਿਲਾਂ ਵੀ ਦੱਸਤਾ ਅਤੇ ਅੱਗੇ ਵੀ ਜੇ ਦੱਸਾਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਮੈਨੂੰ ਦਿੱਕਤ ਇਹ ਸੀ ਵੀ ਪਹਿਲਾਂ ਵੀ ਕੁਝ ਕੁ ਸੱਜਣ ਮਿੱਤਰ ਯੂਟਿਊਬ ਜ਼ਰੀਏ ਜਾਂ ਹੋਰ ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਕਰਦੇ ਸੀ ਪਰ ਸਾਊਂਡ ਦੀ ਜਿਹੜੀ ਕੁਆਲਿਟੀ ਸੀ ਕਾਫੀ, ਕਈ ਵਾਰੀ ਜ਼ਿਆਦਾਤਰ ਤੁਸੀਂ ਹੈੱਡਫੋਨ ਲਾ ਕੇ ਨਹੀਂ ਸੁਣ ਸਕਦੇ, ਕਈ ਬਹੁਤ ਤੰਗ ਜੇ ਕਰਨ ਦੀਆਂ ਆਵਾਜ਼ਾਂ ਆਉਂਦੀਆਂ ਜਾਂ ਕੋਈ ਵੀ ਡਿਸਟਰਬੈਂਸ ਆਉਂਦੀ ਆ, ਅਤੇ ਮੈਨੂੰ ਕੁਆਲਿਟੀ ਵਾਈਜ਼ ਹੁਣ ਤੱਕ ਤੁਹਾਡਾ ਕੰਮ ਵਧੀਆ ਲੱਗਿਆ, ਪਰ ਨਾਲ ਮੈਂ ਆਸ ਕਰਦਾ ਵੀ ਤੁਸੀਂ ਇਹ ਕੁਆਲਿਟੀ 'ਤੇ ਖਰੇ ਉਤਰੋਗੇ, ਨਾ ਉਹ 4 ਦਿਨਾਂ ਨੂੰ ਢਿੱਲੇ ਪੈ ਜਾਓ। ਅਤੇ ਹੁਣ ਤੱਕ ਤਕਰੀਬਨ 300 ਕਿਤਾਬਾਂ ਇਹਨਾਂ ਦੀ ਐਪ 'ਤੇ ਚੜ੍ਹ ਚੁੱਕੀਆਂ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਤਾਬਾਂ ਦੀ ਇਹਨਾਂ ਨੂੰ ਹੈ। ਅਤੇ ਪਰ ਕੀ ਤੁਹਾਡਾ ਹੈ ਪ੍ਰਪੋਜ਼ਲ, ਕਿੰਨੀਆਂ ਕੁ ਕਿਤਾਬਾਂ ਦੀ ਤੁਹਾਡੀ ਕਪੈਸਿਟੀ ਆ ਮਹੀਨੇ ਦੀਆਂ ਅਪਡੇਟ ਕਰਿਆ ਕਰੋਗੇ? ਹਾਂਜੀ ਭਾਅ ਜੀ, ਆਪਾਂ ਤਕਰੀਬਨ 6 ਤੋਂ 10 ਕਿਤਾਬਾਂ ਕਰਦੇ ਹਾਂ ਅਪਲੋਡ ਮਹੀਨੇ ਦੀਆਂ। ਅਤੇ ਮੈਂ ਸਾਊਂਡ ਕੁਆਲਿਟੀ ਦੀ ਗੱਲ ਵੀ ਕਹੂੰਗੀ ਭਾਅ ਜੀ, ਸਪੋਰਟ ਕਰਦੇ ਰਹੋ, ਆਪਾਂ ਹਮੇਸ਼ਾ ਵਿਰਾਸਤ ਨੂੰ ਇੰਪਰੂਵ ਹੀ ਕਰਨਾ ਆ, ਇਹਨੂੰ ਹਮੇਸ਼ਾ ਵਧੀਆ ਹੀ ਬਣਾਵਾਂਗੇ, ਕਦੇ ਵੀ ਇਹਨੂੰ ਮਤਲਬ ਡਾਊਨਗ੍ਰੇਡ ਨਹੀਂ ਕਰਾਂਗੇ। ਲੋਕਾਂ ਦੀ ਸਪੋਰਟ ਚਾਹੀਦੀ ਆ। ਅਤੇ ਹਾਂਜੀ ਭਾਅ ਜੀ, ਬਸ ਮਤਲਬ ਹਾਲੇ ਤੱਕ 300 ਕਿਤਾਬਾਂ ਹੋ ਚੁੱਕੀਆਂ ਆ ਉਹਦੇ ਤਕਰੀਬਨ, ਅਤੇ ਆਪਾਂ ਹਰ ਮਹੀਨੇ 6 ਤੋਂ 10 ਕਿਤਾਬਾਂ ਜਿੱਦਾਂ ਮੈਂ ਪਹਿਲਾਂ ਕਿਹਾ ਆਪਾਂ ਕਰ ਰਹੇ ਹਾਂ। ਅਤੇ ਕੋਸ਼ਿਸ਼ ਆ ਕਿ ਜਿੰਨੀਆਂ ਵੀ ਕਿਤਾਬਾਂ ਪੰਜਾਬੀ ਦੀਆਂ ਹੈਗੀਆਂ ਆ ਉਹ ਤੁਹਾਨੂੰ ਐਪ 'ਤੇ ਮਿਲਣ। ਇਹਦੇ ਲਈ ਥੋੜ੍ਹਾ ਜਿਹਾ ਸਮਾਂ ਲੱਗੂਗਾ ਹਰ ਕਿਤਾਬ ਕਰਨ ਨੂੰ, ਪਰ ਹਾਂਜੀ ਕੋਸ਼ਿਸ਼ ਆ ਕਿ ਮਤਲਬ ਇਹ ਤੁਹਾਡੀ ਡਿਜੀਟਲ ਲਾਇਬ੍ਰੇਰੀ ਬਣ ਜਾਵੇ, ਜਿੱਥੇ ਤੁਸੀਂ ਜਦੋਂ ਜਾਓ ਤਕਰੀਬਨ ਕੋਈ ਵੀ ਕਿਤਾਬ ਲੱਭ ਸਕਦੇ ਹੋ ਜੀ। ਸੋ ਬਿਲਕੁਲ ਜੀ, ਦੇਖੋ ਸਾਡੇ ਲੋਕਾਂ ਨੂੰ ਗਾਣੇ ਦਾ ਪਤਾ ਹੁੰਦਾ ਵੀ ਫਲਾਨਾ ਗਾਣਾ ਕਿੱਦਣ ਰਿਲੀਜ਼ ਹੋ ਰਿਹਾ, ਸਾਡੇ ਲੋਕਾਂ ਨੂੰ ਫਿਲਮ ਦਾ ਪਤਾ ਹੁੰਦਾ ਕਿੱਦਣ ਰਿਲੀਜ਼ ਹੋਣੀ ਆ, ਪਰ ਸਾਡੇ ਲੋਕਾਂ ਨੂੰ ਕਿਤਾਬ ਦਾ ਨਹੀਂ ਪਤਾ ਹੁੰਦਾ ਵੀ ਕਿਸ ਰਾਈਟਰ ਦੀ ਕਿਤਾਬ ਕਦੋਂ ਰਿਲੀਜ਼ ਹੋਣੀ ਆ। ਵੱਡੇ ਵੱਡੇ ਰਾਈਟਰ ਆ ਜਿਹੜੇ ਉਹ ਲਿਖ ਦਿੰਦੇ ਆ, ਕਿਤਾਬ ਕੱਢ ਦਿੰਦੇ ਆ, 5-7 ਅਖਬਾਰਾਂ 'ਚ ਲੱਗ ਜਾਂਦੀ ਆ, ਉਸ ਤੋਂ ਬਾਅਦ ਫਿਰ ਵਰਡ ਆਫ ਮਾਊਥ ਆ ਜਿਹੜਾ ਉਹਦੇ ਨਾਲ ਜਿਹੜੀ ਅੱਗੇ ਗੱਲ 'ਚ ਫੈਲਦੀ ਆ। ਪਰ ਮੈਂ ਇੱਥੇ ਥੋੜ੍ਹੀ ਜਿਹੀ ਇੱਕ ਜਾਂਦਾ ਜਾਂਦਾ ਤੁਹਾਨੂੰ ਇਹ ਵੀ ਕਹਾਂਗਾ ਵੀ ਜਿਵੇਂ ਫਰਾਈਡੇ ਨੂੰ ਲੋਕ ਫਿਲਮ ਨੂੰ ਉਡੀਕਦੇ ਆ ਨਾ, ਵੀ ਫਰਾਈਡੇ ਨੂੰ ਨਵੀਂ ਫਿਲਮ ਆਉਂਦੀ ਆ, ਤੁਸੀਂ ਚਾਹੇ ਮਹੀਨੇ ਦੀਆਂ 4 ਕਿਤਾਬਾਂ ਕੱਢੋ, ਹਰ ਫਰਾਈਡੇ 1 ਕਿਤਾਬ ਕੱਢੋ, ਸਾਲ ਦੀਆਂ 52 ਕਿਤਾਬਾਂ ਨੂੰ ਰਿਲੀਜ਼ ਕਰੋ, ਪਰ ਇੱਕ ਫੋਰਮੈਟ ਦੇ ਵਿੱਚ ਚੱਲੋ ਤਾਂ ਕਿ ਜਿਹੜੇ ਸੱਚੀ ਮੁੱਚੀ ਦੇ ਪਾਠਕ ਆ, ਜਿਹੜੇ ਸੱਚੀ ਮੁੱਚੀ ਦੇ ਜਗਿਆਸੂ ਆ, ਜਿਨ੍ਹਾਂ ਨੂੰ ਉਡੀਕ ਰਹਿੰਦੀ ਆ, ਉਹਨਾਂ ਨੂੰ ਫਰਾਈਡੇ ਨੂੰ ਉਡੀਕ ਹੋਇਆ ਕਰੇ ਵੀ ਫਰਾਈਡੇ ਨੂੰ ਐਤਕੀ ਕਿਹੜੀ ਕਿਤਾਬ ਆ ਰਹੀ ਆ, ਤਾਂ ਇੱਦਾਂ ਦਾ ਇੱਕ ਫੋਰਮੈਟ ਹੋਵੇ ਤਾਂ ਬੰਦੇ ਨੂੰ ਪਤਾ ਹੁੰਦਾ, ਫਿਰ ਬੰਦਾ ਉਵੇਂ ਚੱਲਦਾ। ਸੋ ਗਗਨਦੀਪ, ਬਹੁਤ ਚੰਗਾ ਲੱਗਿਆ ਤੁਹਾਡਾ ਮੋਗੇ ਤੋਂ ਚੱਲ ਕੇ ਬ੍ਰਿਸਬਨ ਤੱਕ ਦਾ ਸਫ਼ਰ, ਜਿਹਦੇ 'ਚ ਤੁਸੀਂ ਥੋੜ੍ਹੇ ਜਿਹੇ ਸਾਲਾਂ ਦੇ ਵਿੱਚ ਇੱਕ ਨਵੇਂ ਪਾਸੇ ਚੱਲੇ ਹੋ ਅਤੇ ਇੱਕ ਚੈਲੇਂਜ ਲਿਆ ਆਪਦੇ ਆਪ ਲਈ, ਅਤੇ ਉਹ ਵੀ ਇੱਕ ਪਰਿਵਾਰ ਨੂੰ ਵੀ ਨਾਲ ਨਾਲ ਸਾਂਭਣਾ, ਇਸ ਮੁਲਕ ਦੇ ਵਿੱਚ ਜਿਹੜਾ ਆਪਦਾ ਘਰ ਪਰਿਵਾਰ ਵੀ ਚਲਾਉਣਾ, ਬੱਚੇ ਵੀ ਸਾਂਭਣੇ, ਅਤੇ ਨਾਲ ਨਾਲ ਤੁਸੀਂ ਜਿਹੜੀ ਇੱਕ ਸਮਾਜ ਲਈ ਵੀ ਕੁਝ ਕਰ ਗੁਜ਼ਰਨ ਦੀ ਗੱਲ ਕੀਤੀ ਆ। ਇੱਥੇ ਮੈਂ ਦੱਸ ਦਿਆਂ ਵੀ ਕੋਈ ਜੇ ਤੁਹਾਨੂੰ ਵਹਿਮ ਭਰੇਖਾ ਹੋਵੇ ਵੀ ਭਾਈ ਪਤਾ ਨਹੀਂ ਇਕੱਲੇ ਪੈਸਿਆਂ ਲਈ ਆ, ਪੈਸੇ ਤਾਂ ਜੇ ਮੈਂ ਅੱਜ ਮੀਡੀਆ ਬੰਦ ਕਰਦਿਆਂ ਆਪਦਾ ਜਿੰਨਾ ਕੁ ਚਲਾ ਰਿਹਾ, ਅਤੇ ਮੈਂ ਅਮੀਰਾਂ ਦੀ ਗਿਣਤੀ 'ਚ ਆ ਸਕਦਾ, ਮੈਂ ਪੈਸੇ ਬਚਾ ਸਕਦਾ ਅਤੇ ਮੈਂ ਆਪਦਾ ਘਰ ਬਾਰ ਬਣਾ ਸਕਦਾ, ਉਲਟਾ ਮੈਂ ਗਾਲ ਰਿਹਾ। ਇਵੇਂ ਗਗਨ ਦਾ ਜੇ ਗਗਨ ਜੋਬ ਕਰ ਲੈਣ ਤਾਂ ਮੈਨੂੰ ਲੱਗਦਾ ਪੈਸੇ ਤਾਂ ਤੂੰ ਕਿਤੇ ਵੱਧ ਕਮਾ ਲੈਣ ਇਸ ਮੁਲਕ ਦੇ ਵਿੱਚ, ਪਰ ਹਾਂ ਇੱਕ ਆਸ ਦੀ ਕਿਰਨ ਹੈ, ਜੇ ਇਹਨੂੰ ਕਲਿੱਕ ਕਰਤਾ ਤਾਂ ਹੋ ਸਕਦਾ ਅਸੀਂ ਗਗਨ ਨੂੰ ਇੱਕ ਆਈਕੋਨ ਦੇ ਰੂਪ ਦੇ ਵਿੱਚ ਦੇਖੀਏ ਆਉਣ ਵਾਲੇ ਦਿਨਾਂ 'ਚ, ਅਤੇ ਅਸੀਂ ਕਹਿ ਸਕੀਏ ਵੀ ਮੋਗੇ ਨੂੰ ਅਸੀਂ ਇਕੱਲਾ ਗੱਲਾਂ ਜੋਗਾ ਨਹੀਂ ਕਹਿ ਸਕਦਾ, ਮੋਗੇ ਦੀ ਧੀ ਨੇ ਕਮਾਲ ਕਰਤਾ। ਸੋ ਬਹੁਤ ਵਧੀਆ ਰਾਹ ਜੀ, ਸਾਡੇ ਵਧੀਆ ਦੁਆ ਅਰਦਾਸ ਆ ਤੁਹਾਨੂੰ, ਹੋਰ ਜਾਂਦੇ ਜਾਂਦੇ ਜੇ ਕੋਈ ਵੀ ਇੱਕ ਗੱਲ ਸਾਡੇ ਜਿਹੜੀ ਤੁਹਾਡੇ ਮੇਰੇ ਤੋਂ ਨਾ ਪੁੱਛੀ ਗਈ ਹੋਵੇ ਤੁਸੀਂ ਦਰਸ਼ਕਾਂ ਨਾਲ ਸਾਂਝ ਪਾਉਣੀ ਚਾਹੋ। ਹਾਂਜੀ ਭਾਅ ਜੀ, ਬਸ ਮੈਂ ਇਹ ਕਹਿਣਾ ਚਾਹੁੰਦੀ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹ ਗੱਲ ਨੂੰ ਕਰਨ ਲਾਇਕ ਸਮਝੋ ਅਤੇ ਤੁਸੀਂ ਸੋਚਿਆ ਕਿ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ, ਅਤੇ ਤੁਸੀਂ ਹਮੇਸ਼ਾ ਹੀ ਬਹੁਤ ਸਪੋਰਟਿਵ ਰਹੇ ਹਾਂ, ਉਹਦੇ ਲਈ ਤੁਹਾਡਾ ਬਹੁਤ ਧੰਨਵਾਦ। ਅਤੇ ਮੈਂ ਲੋਕਾਂ ਤੋਂ ਆਸ ਕਰਦੀ ਹਾਂ ਕਿ ਉਹ ਆਪਦੇ ਜੇ ਪਿਛੋਕੜ ਬਾਰੇ ਜਾਣਨਾ ਚਾਹੁੰਦੇ ਆ, ਆਪਣੇ ਧਰਮ ਬਾਰੇ ਜਾਣਨਾ ਚਾਹੁੰਦੇ ਆ ਕਿ ਬਾਬਾ ਫੂਲਾ ਸਿੰਘ ਕੌਣ ਸੀ, ਰਣਜੀਤ ਸਿੰਘ ਕੌਣ ਸੀ, ਹੈ ਨਾ, ਕੁਛ ਵੀ ਜਾਣਨਾ ਚਾਹੁੰਦੇ ਆ ਆਪਣੇ ਪਿਛੋਕੜ ਬਾਰੇ, ਤਾਂ ਉਹ ਇਹਦੇ 'ਤੇ ਕਿਤਾਬਾਂ ਨੂੰ ਸੁਣ ਸਕਦੇ ਆ ਅਤੇ ਉਹਨਾਂ ਨੂੰ ਅਸਲ ਵਿੱਚ ਪੰਜਾਬੀ ਹੋਣ ਦਾ ਮਾਣ ਮਹਿਸੂਸ ਉਹ ਕਰ ਸਕਦੇ ਆ। ਬਿਲਕੁਲ ਜੀ ਬਿਲਕੁਲ, ਬਹੁਤ ਮਿਹਰਬਾਨੀ ਗਗਨ, ਅਤੇ ਪਰ ਥੋੜ੍ਹਾ ਜਿਹਾ ਵੀ ਰਾਹ ਔਖਾ, ਇੱਦੋਂ ਬਹੁਤ ਸੌਖੇ ਰਾਹ ਪਏ ਸੀ ਤੁਸੀਂ ਚੁਣ ਕੇ ਬਹੁਤ ਅੱਗੇ ਵੱਧ ਜਾਣਾ ਸੀ, ਜਾਣੀ ਕਿ ਪਰ ਜਿਹੜਾ ਰਾਹ ਤੁਸੀਂ ਚੁਣਿਆ ਇਹ ਔਖਾ ਜ਼ਰੂਰ ਆ, ਪਰ ਇਹ ਲੰਮਾ ਚੱਲਣ ਵਾਲਾ ਅਤੇ ਨਾ ਰਹਿਣ ਵਾਲਾ,
नहीं तो शॉर्ट राह तो टिकटॉक सीगा जी, तुसी भी बनाउन लग जांदे ते दिनां जी तुहानू लाइक शेयर मिलने सी, पर हुण थोड़े जे स्लो मिलणगे, टाइम लगूगा, पर मैनू पूरी उम्मीद आ भी तुसी अपने आप तो संतुष्ट होवोगे, अपने तुहाडे पेरेंट्स तुहाडे ते माण करनगे, तुहाडे परिवार साडा माण करूगा, तो समाज दे विच वी जिहड़े चंगे लोग आ उह जरूर तुहाडे ते माण करनगे। सो इन्ने शब्दां नाल लैंदे आ जी इजाज़त तुहाडे तों, ते असी अपने वनियो पेंडू आस्ट्रेलिया दे दर्शकां नूं कहिणे आ भी विरासत ऐप जिहड़ी तुसी डाउनलोड करियो जी, ते डाउनलोड करके जरूर दस्यो भी किहो जी लगी ते किद्दां दी लगी, कोई कमी आ तां जरूर इहनां नूं दस्यो तां कि इह दूर कर लैण, जे चंगी लगे तां लोकां नूं दस्यो, इन्ना कि जरूर एक फार्मूला अपनायो, ते मिलदे आ जी किसे अगले शो दे विच, फिलहाल लई सत श्री अकाल। सत श्री अकाल।